स्पीए ते सिंबोली का मतलब होंदा है गड्डी दे मीटर विच जिथे चाबी लगा के गड्डी ऑन करीदा है, जिथे स्पीड लिखी आंदी आ, या जिथे गड्डी दे पेट्रोल दा हरेक तरह दे उत्थे वक वक रंग दे सिंबल जगदे ने। एक क्यों जगदे ने, हुण एग्जाम्पल तौर ते जिद्दां आपां पढ़िया है भी फुल लाइट दा इस्तेमाल करना कदों जरूरी आ, या नॉर्मल लाइट कदों जगानी आ, या सज्जे मुड़ लग्गिया इंडीकेटर जगाना आ। की हुंदा है कि ड्राइवर खुद थोड़ा बाहर निकल के देख के आएगा भी लाइट केड़ी जगी आ। जो हरकत बाहर हो रही होंदी आ, जिवें अगर तुसी फुल लाइट जगाई आ बाहर, ते अंदर उंदा स्पीया ब्लू रंग दा जगेगा। अगर बाहर तुहाडी लाइट नॉर्मल आ जिहनूं कहिंदे ने अनबलियन, ते अंदर तुहाडा स्पीया हरे रंग दा जगेगा। अगर बाहर तुसी इंडीकेटर लगाया सज्जे या खब्बे मुड़न दा, अंदर उंदा स्पीया हरे रंग दा जगेगा। तुहाडी गड्डी दी बैटरी सही तरीके नाल चार्ज नहीं हो रही, ते स्पीए बैटरी दा हुंदा लाल रंग दा। तुहाडी गड्डी दी ब्रेक सिस्टम विच कोई प्रॉब्लम आ गई आ, ते उंदा वी स्पीया वक्ख हुंदा। सो हरेक किस्म दा अपना अपना स्पीया हुंदा, जिंदे नाल ड्राइवर नूं इह आसानी हो जांदी पता करन विच भी गड्डी दे किस हिस्से विच किहड़ी हरकत हो रही आ। अज आपां इन्हां दे रंगां बारे ते इन्हां दे फंक्शन यानी कम्मां बारे गल करांगे। सवाल नंबर एक पढ़दा मैं, लस्पीया दी अचेंजियोने। अचेंजियोने कहिंदे ने जदों ऑन हुंदा या जगदा या। दिले लूची अबलियंती, फुल लाइटां दे जगन ते स्पीया ऐ दी कलोरे रोसो, लाल रंग दा जगदा उत्थे। फालसो, फुल लाइट जगन ते जिहड़ा स्पीया है ओ लाल दा नहीं नीले रंग दा जगदा या। सो सवाला फालसो। दो नंबर, लस्पीया दे ला प्रेसियोने दा लोलियो, मुगलैल दा प्रेशर दसन वास्ते जिहड़ा स्पीया जगदा या ओ ऐ दी कलोरे रोसो, लाल रंग दा हुंदा उत्थे। वेरो, जद गड्डी विच मुगलैल खत्म हो जाए या खत्म होने की तदार ते होए ओ लाल रंग दा स्पीया जगदा उत्थे। सवाल नंबर तीन, लस्पीया दी फ्रेनो अमानो, फ्रेनो अमानो हुंदा हैंड ब्रेक, ऐ दी कलोरे रोसो, हैंड ब्रेक दा जिहड़ा स्पीया जगदा आ ओ लाल रंग दा हुंदा आ। वेरो, जब गड्डी दी हैंड ब्रेक लाई हुंदी आ ते गड्डी विच स्पीया लाल रंग दा जगदा उत्थे। वेरो, सवाल नंबर चार, लस्पीया दे ला टेंपरेटूरा दे लाक्वा दी रेफ्रिजरेमेंटो, आक्वा दी रेफ्रिजरेमेंटो हुंदा गड्डी विच कूलिंग करन वास्ते जिहड़ा लिक्विड सर्कल करदा आ जद उसका टेंपरेचर हाई हो जाए, ऐ दी कलोरे रोसो, वह भी लाल रंग का जग जाता उत्थे। वेरो, क्योंकि वह भी एक खतरे का सिग्नल आ। सवाल नंबर पांच, लस्पीया दिले लूची फेंदी नेबिया, फेंदी नेबिया होंगे धुंद वाली लाइट, ऐ दी कलोरे रोसो, धुंद वाली लाइट का स्पीया लाल रंग का होंगे या। फालसो, सवाल नंबर छे, लस्पीया दी अचेंजियोने दे ला सिग्नलाज़ियोने लुमिनोज़ा दी पेरिकोलो। लो जी, सिग्नलाज़ियोने लुमिनोज़ा दी पेरिकोलो मतलब होंदा है खतरे वाले सिग्नल। जदों आपां गड्डी दे चारों इंडीकेटर जगाण वास्ते एक बटन दबदे हाँ, एमरजेंसी पैन ते जदों आपां गड्डी दे चारों इंडीकेटर जगा दिंदे हाँ, तो गड्डी दे विच एक लाल रंग का बटन लगा हुंदा है, कई दे सामने कई दे साइड ते डैशबोर्ड ते लगा हुंदा है, ऐ दी कलोरे रोसो, वो लाल रंग का हुंदा है उत्थे। वेरो, सो खतरे वाला सिग्नल जगान ते लाल रंग का स्पीया जगदा हैगा उत्थे। वेरो, सवाल नंबर सत, लस्पीया दी डिस्पोजिटिव पिरस बिनारे, स्पीया जगन ते डिस्पोजिटिव पिरस बिनारे, बिनारे कहिंदे ने साफ करना गड्डी दे विच, कई वार धुंद जम जाती है उन्हों साफ करना, ओ दिसपनारे, दिसपनारे भी धुंद नू साफ करन वास्ते कहिंदे ने।
ਜਦ ਗੱਡੀ ਦੇ ਸ਼ੀਸ਼ੇ ਵਿੱਚ ਧੁੰਦ ਜੰਮ ਜਾਂਦੀ ਆ ਉਹਨੂੰ ਕਹਿੰਦੇ ਨੇ ਦਿਸਾ ਪਨਾਰੇ ਜਾਂ ਜ਼ਬਰੀ ਨਾਰੇ, ਜ਼ਬਰੀ ਨਾਰੇ ਜਾਂ ਦਿਸਾ ਪਨਾਰੇ। ਇਲ ਪਰਾਬ੍ਰੇਤਸਾ, ਪਰਾਬ੍ਰੇਤਸਾ ਯਾਨੀ ਕਿ ਅਗਲਾ ਸ਼ੀਸ਼ਾ, ਗੱਡੀ ਦੇ ਫਰੰਟ ਸ਼ੀਸ਼ੇ ਨੂੰ ਪਰਾਬ੍ਰੇਤਸਾ ਕਹਿੰਦੇ ਨੇ। ਇਹ ਦੀ ਕਲੋਰੇ ਰੋਸੋ, ਉਹ ਲਾਲ ਰੰਗ ਦਾ ਹੁੰਦਾ ਆ। ਫਾਲਸੋ, ਪਤਾ ਇੰਨੇ ਅਸ਼ਟਮ ਕਿੰਦੀ ਗੱਲ ਕੀਤੀ ਆ, ਕਈ ਵਾਰੀ ਗੱਡੀ ਦੇ ਵਿੱਚ ਆਪਾਂ ਮੰਨ ਲਓ ਸ਼ੀਸ਼ੇ ਬੰਦ ਕੀਤੇ ਹੋਣ ਅਤੇ ਭਾਫ਼ ਜੰਮ ਜਾਂਦੀ ਆ, ਇੱਕ ਬਟਨ ਹੁੰਦਾ ਜਿਹਨੂੰ ਦੱਬ ਕੇ ਆਪਾਂ ਗੱਡੀ ਦੇ ਅੱਗੂ ਹਵਾ ਸ਼ੀਸ਼ੇ ਵੱਲ ਚਲਾਉਂਦੇ ਹਾਂ, ਉਹ ਲਾਲ ਰੰਗ ਦਾ ਨਹੀਂ ਹੁੰਦਾ ਹੈਗਾ। ਸੋ ਸਵਾਲ ਆ ਫਾਲਸੋ। ਸਵਾਲ ਨੰਬਰ 8, ਲਾ ਸਪੀਆ ਦੇ ਲਾ ਚਿੰਤੂਰਾ ਦੀ ਸਿਕੁਰੇਤਸਾ, ਸੀਟ ਬੈਲਟ ਦਾ ਸਪੀਆ ਜਿਹੜਾ ਹੁੰਦਾ ਆ ਜੋ ਨਾ ਲਾਈ ਹੋਏ, ਇਹ ਦੀ ਕਲੋਰੇ ਰੋਸੋ, ਉਹ ਲਾਲ ਰੰਗ ਦਾ ਪਾਇਆ ਜਾਂਦਾ ਉੱਥੇ। ਵੇਰੋ, ਜਦ ਬੈਲਟ ਨਾ ਲੱਗੀ ਹੋਏ ਅਤੇ ਲਾਲ ਰੰਗ ਦਾ ਸਪੀਆ ਜਗਦਾ ਅਤੇ ਟੂੰ ਟੂੰ ਬੜੀ ਆਵਾਜ਼ ਵੀ ਕਰਦਾ ਉਹ। ਸਵਾਲ ਨੰਬਰ 9, ਲਾ ਸਪੀਆ ਦੀ ਆਚਿੰਜ਼ਿਓ ਨੇ ਦੇ ਲਈ ਇੰਦੀ ਕਤੋ ਰੀ ਦੀ ਦਿਰਸਿਓ ਨੇ, ਇੰਡੀਕੇਟਰ ਡਾਇਰੈਕਸ਼ਨ ਵਾਲੇ ਯਾਨੀ ਕਿ ਸੱਜੇ ਜਾਂ ਖੱਬੇ ਮੁੜਨ ਵਾਸਤੇ, ਇਹ ਦੀ ਕੋਲੋਰੇ ਰੋਸੋ, ਉਹ ਲਾਲ ਰੰਗ ਦੇ ਹੁੰਦੇ ਨੇ। ਫਾਲਸੋ, ਉਹ ਗ੍ਰੀਨ ਰੰਗ ਦਾ ਹੁੰਦਾ ਹੈ ਅੰਦਰ, ਹਰੇ ਰੰਗ ਦਾ ਹੁੰਦਾ ਆ। ਫਾਲਸੋ। ਸਵਾਲ ਨੰਬਰ 10, ਲਾ ਸਪੀਆ ਦੀ ਆਚਿੰਜ਼ਿਓ ਨੇ ਜਗਾਉਣਾ ਓਨ ਕਰਨਾ ਦੇ ਲਈ ਲੂਚੀ ਆਨਾ ਬਲਜਾਂਤੀ, ਯਾਨੀ ਕਿ ਗੱਡੀ ਦੀ ਨੋਰਮਲ ਲਾਈਟ ਜਗਾਉਣ 'ਤੇ ਸਪੀਆ ਐ ਦੀ ਕੋਲੋਰੇ ਰੋਸੋ ਲਾਲ ਰੰਗ ਦਾ ਜਗਦਾ ਆ। ਫਾਲਸੋ, ਜਿਹੜੀ ਨੋਰਮਲ ਲਾਈਟ ਦਾ ਸਪੀਆ ਏ ਉਹ ਹਰੇ ਰੰਗ ਦਾ ਹੁੰਦਾ ਆ। ਸੋ ਸਵਾਲ ਆ ਫਾਲਸੋ। ਸੋ ਆਹ ਸੀਗੇ ਕੁਝ ਸਪੀਏ ਜਿਹੜੇ ਤੁਹਾਡੇ ਨਾਲ ਸ਼ੇਅਰ ਕੀਤੇ ਨੇ। ਜਿਹੜਾ ਤੁਸੀਂ ਸਪੀਆ ਹੁਣ ਦੇਖ ਰਹੇ ਹੋ ਇਹ ਸਪੀਆ ਏ ਫੁੱਲ ਲਾਈਟ ਦਾ, ਜਿਹਨੂੰ ਕਹਿੰਦੇ ਨੇ ਅਬਲਯਾਂਤੇ, ਨੀਲੇ ਰੰਗ ਦਾ ਹੁੰਦਾ ਆ। ਜਿਹੜਾ ਸਪੀਆ ਤੁਸੀਂ ਹੁਣ ਦੇਖ ਰਹੇ ਹੋ ਇਹ ਆ ਨੋਰਮਲ ਲਾਈਟ ਦਾ, ਜਿਹਨੂੰ ਆਨਾ ਬਲਜਾਂਤੇ ਕਹਿੰਦੇ ਨੇ, ਅਤੇ ਇਹ ਹਰੇ ਰੰਗ ਦਾ ਹੁੰਦਾ ਆ। ਜਿਹੜਾ ਸਪੀਆ ਤੁਸੀਂ ਆਹ ਦੇਖ ਰਹੇ ਹੋ ਇਹ ਆ ਡਾਇਰੈਕਸ਼ਨ ਵਾਲੇ ਇੰਡੀਕੇਟਰ ਦਾ, ਜਿਹੜਾ ਹਰੇ ਰੰਗ ਦਾ ਹੁੰਦਾ ਏ ਅਤੇ ਜਗਦਾ ਬੁਝਦਾ ਰਹਿੰਦਾ ਆ। ਜਿਹੜਾ ਤੁਸੀਂ ਸਪੀਆ ਹੁਣ ਦੇਖ ਰਹੇ ਹੋ ਇਹ ਸਪੀਆ ਏ ਜਦ ਗੱਡੀ ਦੇ ਚਾਰੋਂ ਇੰਡੀਕੇਟਰ ਇਕੱਠੇ ਜਗਾਏ ਜਾਣ ਅਤੇ ਇਹ ਲਾਲ ਰੰਗ ਦਾ ਹੁੰਦਾ ਆ, ਅਤੇ ਇਸਦਾ ਇਸਤੇਮਾਲ ਐਮਰਜੈਂਸੀ ਪੈਣ 'ਤੇ ਕੀਤਾ ਜਾਂਦਾ ਆ। ਅਤੇ ਜਿਹੜਾ ਸਪੀਆ ਤੁਸੀਂ ਹੁਣ ਦੇਖ ਰਹੇ ਹੋ ਇਹ ਸਪੀਆ ਵੇ ਜਦ ਗੱਡੀ ਵਿੱਚ ਕੂਲਿੰਗ ਸਿਸਟਮ ਵਾਲਾ ਲਿਕੁਇਡ, ਜਿਹਨੂੰ ਕਹਿੰਦੇ ਨੇ ਲਿਕੁਇਡੋ ਦੀ ਰਾਫਰੇਦਾਮੈਂਟੋ ਦਲ ਮੋਟੋਰੇ, ਇੰਜਨ ਨੂੰ ਕੂਲ ਕਰਨ ਵਾਲਾ ਜਿਹੜਾ ਅੰਦਰ ਲਿਕੁਇਡ ਘੁੰਮਦਾ ਆ ਰੈਡੀਏਟਰ ਦੁਆਰਾ, ਜਦ ਉਹ ਜ਼ਿਆਦਾ ਗਰਮ ਹੋ ਜਾਵੇ ਯਾਨੀ ਕਿ ਟੈਂਪਰੇਚਰ ਉਸਦਾ ਹਾਈ ਹੋ ਜਾਵੇ ਉਦੋਂ ਇਹ ਜਗ ਜਾਂਦਾ ਆ। ਇੱਕ ਗੱਲ ਦਾ ਖਿਆਲ ਰੱਖਿਓ, ਇਹ ਸਪੀਆ ਮੁਗਲੈਲ ਦਾ ਨਹੀਂ ਹੈਗਾ, ਇਹ ਸਪੀਆ ਲਿਕੁਇਡ ਦਾ ਆ ਜਿਹੜਾ ਉਹਦੇ ਇੰਜਨ ਨੂੰ ਠੰਡਾ ਕਰਨ ਵਾਸਤੇ ਯੂਜ਼ ਕੀਤਾ ਜਾਂਦਾ ਆ। ਇਹ ਲਾਲ ਰੰਗ ਦਾ ਹੁੰਦਾ ਆ। ਜਿਹੜਾ ਸਪੀਆ ਤੁਸੀਂ ਹੁਣ ਦੇਖ ਰਹੇ ਹੋ ਬੈਟਰੀ ਵਾਲਾ ਲਾਲ ਰੰਗ ਦਾ, ਇਹ ਸਪੀਆ ਉਹਨੂੰ ਜਗਦਾ ਆ ਜਦ ਗੱਡੀ ਦੀ ਬੈਟਰੀ ਸਹੀ ਤਰੀਕੇ ਨਾਲ ਚਾਰਜ ਨਾ ਹੋ ਰਹੀ ਹੋਵੇ। ਮਤਲਬ ਗੱਡੀ ਵਿੱਚ ਜਿਹੜਾ ਐਲਟਰਨੇਟਰ ਲੱਗਾ ਹੁੰਦਾ ਆ ਜਿਹਨੂੰ ਕਹਿੰਦੇ ਨੇ ਅਲਟਰਨਾਟੋਰੇ, ਜਦੋਂ ਗੱਡੀ ਦੀ ਬੈਟਰੀ ਸਹੀ ਤਰੀਕੇ ਨਾਲ ਚਾਰਜ ਨਾ ਕਰੇ ਜਿੱਦਾਂ ਹੋਣੀ ਚਾਹੀਦੀ ਸੀ ਉਦੋਂ ਇਹ ਸਿੰਬਲ ਜਗ ਜਾਂਦਾ ਆ। ਸੋ ਆਪਣੇ ਲਈ ਜ਼ਰੂਰੀ ਆ ਕਿ ਇਹ ਸਾਈਨ ਬੋਰਡ ਜਗਨ 'ਤੇ, ਇਹ ਸਪੀਆ ਜਗਨ 'ਤੇ ਆਪਾਂ ਨੂੰ ਉਦੋਂ ਹੀ ਗੱਡੀ ਦੀ ਸੈਟਿੰਗ ਕਰਵਾਉਣੀ ਚਾਹੀਦੀ ਆ ਅਲਟਰਨੇਟਰ ਦੀ। ਉਸ ਤੋਂ ਅਗਲਾ ਜਿਹੜਾ ਸਪੀਆ ਦੇਖ ਰਹੇ ਹੋ ਇਹ ਸਪੀਆ ਉਦੋਂ ਜਗਦਾ ਆ ਜਦ ਗੱਡੀ ਦੇ ਵਿੱਚ ਮੌਜੂਦ ਓਲੀਓ ਯਾਨੀ ਕਿ ਮੁਗਲੈਲ ਦਾ ਪ੍ਰੈਸ਼ਰ ਘੱਟ ਜਾਵੇ, ਯਾਨੀ ਕਿ ਇਹ ਉੱਦਾਂ ਨਹੀਂ ਜਗਦਾ ਹੈਗਾ। ਅਤੇ ਜੇ ਇਹ ਜਗ ਜਾਵੇ ਆਪਾਂ ਨੂੰ ਉਦੋਂ ਹੀ ਗੱਡੀ ਰੋਕ ਦੇਣੀ ਚਾਹੀਦੀ ਆ ਕਿ ਇੰਜਨ ਨੂੰ ਹੋਰ ਜ਼ਿਆਦਾ ਨੁਕਸਾਨ ਨਾ ਹੋਵੇ। ਸੋ ਇੰਜਨ ਨੂੰ ਨੁਕਸਾਨ ਤੋਂ ਬਚਾਉਣ ਵਾਸਤੇ ਇਹ ਸਪੀਆ ਜਗ੍ਹਾ 'ਤੇ ਜਿੰਨਾ ਜਲਦੀ ਹੋ ਸਕੇ ਗੱਡੀ ਨੂੰ ਰੋਕ ਦੇਣਾ ਚਾਹੀਦਾ ਆ, ਕਿਉਂਕਿ ਇਹ ਇੰਜਨ ਨੂੰ
ਖਰਾਬ ਕਰ ਸਕਦਾ ਆ, ਇੰਜਨ ਨੂੰ ਤੋੜ ਸਕਦਾ ਆ। ਇਹ ਲਾਲ ਰੰਗ ਦਾ ਹੁੰਦਾ ਆ। ਅਗਲਾ ਜਿਹੜਾ ਸਪੀਆ ਦੇਖ ਰਹੇ ਹੋ ਇਹ ਕਾਫੀ ਕਨਫਿਊਜ਼ ਕਰਦਾ ਆ। ਇਹ ਸਪੀਆ ਉਦੋਂ ਜਗਦਾ ਆ ਜਦ ਗੱਡੀ ਵਿੱਚ ਮੌਜੂਦ ਇੰਪਿਆਂਤੋ ਦੀ ਫਰੇਨਾਤੂਰਾ, ਯਾਨੀ ਕਿ ਗੱਡੀ ਵਿੱਚ ਮੌਜੂਦ ਬ੍ਰੇਕ ਸਿਸਟਮ ਵਿੱਚ ਕਿਤੇ ਵੀ ਖਰਾਬੀ ਆ ਜਾਵੇ, ਜਾਂ ਕਈ ਸਵਾਲਾਂ ਵਿੱਚ ਜ਼ਿਕਰ ਕੀਤਾ ਆ ਜਦ ਇੰਪਿਆਂਤੋ ਦੀ ਫਰੇਨਾਤੂਰਾ ਵਿੱਚ ਕਿਸੇ ਤਰ੍ਹਾਂ ਦੀ ਹਵਾ ਜਾਂ ਵਾਪੋਰੇ ਭਰ ਜਾਵੇ, ਉਦੋਂ ਇਹ ਜਗ ਜਾਂਦਾ ਆ। ਹੁਣ ਇੱਕ ਡਰਾਈਵਰ ਗੱਡੀ ਵਿੱਚ ਬੈਠਾ ਚਾਰੋ ਪਹੀਏ ਦੀ ਬ੍ਰੇਕ ਨੂੰ ਕੰਟਰੋਲ ਨਹੀਂ ਕਰ ਸਕਦਾ, ਯਾਨੀ ਕਿ ਉਹ ਦੇਖ ਨਹੀਂ ਸਕਦਾ ਕਦੋਂ ਬ੍ਰੇਕਾਂ ਕੰਮ ਕਰ ਰਹੀਆਂ ਨੇ ਅਤੇ ਕਦੋਂ ਨਹੀਂ ਕਰ ਰਹੀਆਂ। ਸੋ ਇਹ ਸਪੀਆ ਜਗਨ 'ਤੇ ਗੱਡੀ ਦਾ ਕੋਈ ਇੱਕ ਬ੍ਰੇਕ ਸਿਸਟਮ ਕੰਮ ਨਹੀਂ ਕਰ ਰਿਹਾ ਹੁੰਦਾ। ਸੋ ਇੱਥੇ ਜ਼ਰੂਰੀ ਆ ਕਿ ਆਪਾਂ ਨੂੰ ਬ੍ਰੇਕ ਸਿਸਟਮ ਦੀ ਚੈਕਿੰਗ ਕਰਵਾਉਣੀ ਚਾਹੀਦੀ ਆ। ਇਹ ਵੀ ਲਾਲ ਰੰਗ ਦਾ ਹੁੰਦਾ ਆ ਅਤੇ ਕਈ ਵਾਰੀ ਇਹ ਉਦੋਂ ਵੀ ਜਗ ਜਾਂਦਾ ਆ ਜਦ ਗੱਡੀ ਦੇ ਗੁਆਰਨੀਸੀਓਨੀ, ਜਿਵੇਂ ਗੱਡੀ ਦੇ ਬ੍ਰੇਕ ਸਿਸਟਮ ਵਿੱਚ ਯੂਜ਼ ਕੀਤੇ ਜਾਣ ਵਾਲੇ ਲੈਦਰ ਜਾਂ ਡਿਸਕਾਂ ਜਾਂ ਵਾਸ਼ਲਾਂ ਘਸ ਜਾਣ। ਅਗਲਾ ਜਿਹੜਾ ਸਪੀਆ ਦੇਖ ਰਹੇ ਹੋ ਇਹ ਸਪੀਆ ਉਦੋਂ ਜਗਦਾ ਆ ਜਦ ਡਰਾਈਵਰ ਜਾਂ ਡਰਾਈਵਰ ਦੇ ਨਾਲ ਬੈਠੀ ਕਿਸੇ ਵੀ ਸਵਾਰੀ ਨੇ ਬੈਲਟ ਨਾ ਲਗਾਈ ਹੋਵੇ। ਸੋ ਬੈਲਟ ਨਾ ਲਗਾਉਣ 'ਤੇ ਇਹ ਸਪੀਆ ਜਗ ਜਾਂਦਾ ਆ ਲਾਲ ਰੰਗ ਦਾ।